ਹੈਲੋ एवरीवन वेलकम टू माय चैनल। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਡੋਨਟਸ ਦੀ ਰੈਸਪੀ। ਮੇਰੀ ਰੈਸਪੀ ਫੋਲੋ ਕਰਕੇ ਤੁਸੀਂ ਆਪਣੇ ਘਰ ਵਿੱਚ ਡੋਨਟਸ ਜਲਦੀ ਤੇ ਆਸਾਨ ਤਰੀਕੇ ਨਾਲ ਬਣਾ ਸਕਦੇ ਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਤਾਂ ਜੋ ਮੇਰੀ ਹਰ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਸਭ ਤੋਂ ਪਹਿਲਾਂ ਮੈਂ 5 ਟੇਬਲਸਪੂਨ ਮੈਦਾ ਲਿਆ ਹੈ ਜੋ ਕਿ 8 ਤੋਂ 10 ਡੋਨਟਸ ਬਣਾਉਣ ਲਈ ਕਾਫੀ ਹੈ। ਹੁਣ ਆਪਾਂ 1 ਟੇਬਲਸਪੂਨ ਸ਼ੂਗਰ ਐਡ ਕਰਾਂਗੇ ਤੇ ਹੁਣ ਬਿਲਕੁਲ ਥੋੜਾ ਨਮਕ ਪਾਵਾਂਗੇ। ਹੁਣ ਆਪਾਂ 5 ਤੋਂ 7 ਗ੍ਰਾਮ ਈਸਟ ਨੂੰ ਪਾਣੀ ਵਿੱਚ ਘੋਲ ਕੇ ਐਡ ਕਰਾਂਗੇ। ਤੇ ਇੱਕ ਅੰਡਾ ਪਾਵਾਂਗੇ। ਹੁਣ ਆਪਾਂ ਸਾਰੇ ਮਟੀਰੀਅਲ ਨੂੰ ਦੁੱਧ ਨਾਲ ਨਾਰਮਲ ਆਟੇ ਦੀ ਤਰ੍ਹਾਂ ਗੁੰਨ ਲਵਾਂਗੇ। ਤੇ ਜਦੋਂ ਆਪਣਾ ਡੋ ਕੁਝ ਇਸ ਤਰ੍ਹਾਂ ਹੋ ਜਾਵੇ ਤਾਂ ਆਪਾਂ ਇਸ ਵਿੱਚ 40 ਗ੍ਰਾਮ ਬਟਰ ਐਡ ਕਰਕੇ ਚੰਗੀ ਤਰ੍ਹਾਂ ਗੁੰਨ ਲਵਾਂਗੇ। ਹੁਣ ਆਪਾਂ ਇੱਕ ਬਾਉਲ ਵਿੱਚ ਬਟਰ ਲਗਾ ਕੇ ਡੋ ਨੂੰ 2 ਘੰਟੇ ਲਈ ਕਵਰ ਕਰਕੇ ਰੱਖ ਦੇਵਾਂਗੇ। ਹੁਣ 2 ਘੰਟੇ ਤੋਂ ਬਾਅਦ ਆਪਾਂ ਡੋਨਟਸ ਰੈਡੀ ਕਰਾਂਗੇ। ਹੁਣ ਆਪਾਂ ਆਟੇ ਨੂੰ ਬੇਲਾਂਗੇ। ਤੁਸੀਂ ਇਸ ਦੀ ਮੋਟਾਈ ਵੀਡੀਓ ਵਿੱਚ ਦੇਖ ਸਕਦੇ ਹੋ। ਹੁਣ ਆਪਾਂ ਇਸ ਨੂੰ ਇੱਕ ਨਾਰਮਲ ਗਲਾਸ ਨਾਲ ਕੱਟਾਂਗੇ ਤੇ ਤੁਸੀਂ ਸੈਂਟਰ ਵਾਲੇ ਹੋਲਸ ਕਿਸੇ ਵੀ ਬੋਟਲ ਦੇ ਢੱਕਣ ਨਾਲ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਹੁਣ ਆਪਣੇ ਡੋਨਟਸ ਬਿਲਕੁਲ ਰੈਡੀ ਨੇ ਤੇ ਇਹ ਅੰਦਰੋਂ ਸੌਫਟ ਤੇ ਬਾਹਰੋਂ ਕਰੰਚੀ ਨੇ। ਤੁਸੀਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਗਾਰਨਿਸ਼ ਕਰ ਸਕਦੇ ਹੋ। ਮੈਂ ਇਹਨਾਂ ਨੂੰ ਮੈਲਟਡ ਡਾਰਕ ਚਾਕਲੇਟ ਵਿੱਚ ਡਿਪ ਕਰਕੇ ਉੱਤੇ ਸ਼੍ਰੈਡਡ ਕੋਕੋਨਟ ਲਾਵਾਂਗੀ। मेरी होर वीडियोज़ देखने लिए चैनल ਨੂੰ सब्सक्राइब करना ਤੇ इस वीडियो ਨੂੰ लाइक ਤੇ शेयर करना। कमेंट करके जरूर दसना ਤੁਹਾਨੂੰ मेरी ये रेसिपी किद्दां लगी।